ਜ਼ਿਲ੍ਹਾ ਤਰਨ ਤਾਰਨ ਦੇ ਐਸਐਸਪੀ ਧਰੁਵ ਦਈਆ ਦੇ ਦਿਸ਼ਾ ਨਿਰਦੇਸ਼ਾਂ ਦੇ ਮੁਤਾਬਕ ਮਾੜੇ ਅਨਸਰਾਂ ਖਿਲਾਫ਼ ਚਲਾਈ ਗਈ ਵਿਸ਼ੇਸ਼ ਮੁਹਿੰਮ ਦੇ ਤਹਿਤ ਗੈਂਗਸਟਰਾਂ ਵਿਰੁੱਧ ਕਾਰਵਾਈ ਕਰਦੇ ਹੋਏ ਥਾਣਾ ਗੋਇੰਦਵਾਲ ਸਾਹਿਬ ਦੇ ਐਸਐਚਓ ਬਲਜਿੰਦਰ ਸਿੰਘ ਨੇ ਪੁਲਿਸ ਪਾਰਟੀ ਸਮੇਤ ਬੱਸ ਅੱਡਾ ਗੋਇੰਦਵਾਲ ਤੋਂ ਨਾਕੇਬੰਦੀ ਦੌਰਾਨ ਸਰਗਰਮ ਗੈਂਗਸਟਰ ਗੁਰਇਕਬਾਲ ਸਿੰਘ ਉਰਫ ਰੋਬਿਨ ਪੁੱਤਰ ਗੁਰਮੀਤ ਸਿੰਘ ਵਾਸੀ ਹੰਸਵਾਲਾ ਨੂੰ ਕਾਬੂ ਕਰਕੇ ਉਸ ਦੇ ਖਿਲਾਫ਼ ਥਾਣਾ ਗੋਇੰਦਵਾਲ ਸਾਹਿਬ ਵਿਖੇ ਮਾਮਲਾ ਦਰਜ ਕਰਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਇਸ ਦੇ ਨਾਲ ਹੀ ਦੋਸ਼ੀ ਦੇ ਕੋਲੋਂ ਕਈ ਨਜਾਇਜ਼ ਅਸਲਾ ਵੀ ਬਰਾਮਦ ਕੀਤਾ ਗਿਆ ਹੈ। ਦੱਸਣਯੋਗ ਹੈ ਕਿ ਇੱਕ ਵਿਦੇਸ਼ੀ ਪਿਸਟਲ ਵੀ ਬਰਾਮਦ ਕੀਤੀ ਗਈ ਹੈ, ਜਿਸ ਦੀ ਕੀਮਤ ਕਰੀਬ 8 ਤੋਂ 10 ਲੱਖ ਰੁਪਏ ਦੱਸੀ ਜਾ ਰਹੀ ਹੈ। ਉੱਥੇ 26 ਜਿੰਦਾ ਕਾਰਤੂਸ ਵੀ ਬਰਾਮਦ ਕੀਤੇ ਗਏ ਨੇ। ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਮਾਨਯੋਗ ਅਦਾਲਤ ਦੇ ਕੋਲੋਂ ਰਿਮਾਂਡ ਹਾਸਲ ਕਰਕੇ ਹੋਰ ਵੀ ਪੁੱਛਗਿੱਛ ਕੀਤੀ ਜਾਵੇਗੀ ਅਤੇ ਕਈ ਅਹਿਮ ਖੁਲਾਸੇ ਹੋਣ ਦੀ ਸੰਭਾਵਨਾ ਵੀ ਜਤਾਈ ਜਾ ਰਹੀ ਹੈ। ਗੋਇੰਦਵਾਲ ਸਾਹਿਬ ਦੇ ਥਾਣੇ ਦੇ ਐਸਐਚਓ ਬਲਜਿੰਦਰ ਸਿੰਘ ਨੇ ਜਿਹੜਾ ਨਾਕਾਬੰਦੀ ਦੌਰਾਨ ਜਿਹੜਾ ਇੱਕ ਗੁਰਇਕਬਾਲ ਮੀਤ ਸਿੰਘ ਆ ਇਹ ਗੈਂਗਸਟਰ ਆ ਇਹਨੂੰ ਅਰੈਸਟ ਕੀਤਾ ਵਾ ਔਰ FIR ਨੰਬਰ 157 ਦਰਜ ਕੀਤੀ ਆ 3558। ਇਹ ਜਿਹੜਾ ਗੁਰਇਕਬਾਲ ਮੀਤ ਸਿੰਘ ਆ ਉਰਫ ਰੋਬਨ ਇਹ ਪਿੰਡ ਹੰਸਾਵਾਲਾ ਦਾ ਇਹ ਜਿਹੜੇ 133 ਨੰਬਰ FIR ਸੀ ਗੋਇੰਦਵਾਲ ਦੇ ਵਿੱਚ 2018 ਦੇ ਵਿੱਚ ਗੈਂਗਵਾਰ ਹੋਈ ਸੀ ਦੋ ਗਰੁੱਪਾਂ ਦੇ ਵਿੱਚ ਗੈਂਗਸਟਰਾਂ ਦੇ ਗਰੁੱਪਾਂ ਦੇ ਜਿਹ 'ਚ 3 ਗੈਂਗਸਟਰ ਅਤੇ ਇੱਕ ਰਾਹਗੀਰ ਦੀ ਜਿਹੜਾ ਮਾਰੇ ਗਿਆ ਸਨ ਉਹਦੇ ਵਿੱਚ ਇਹ ਦੋਸ਼ੀ ਸਾਨੂੰ ਲੁੜੀਂਦਾ ਸੀ ਬਹੁਤ ਅਤੇ ਗ੍ਰਿਫਤਾਰੀ ਦੌਰਾਨ ਇੱਕ ਇਹਦੇ ਕੋਲ ਪਿਸਟਲ ਮਿਲਿਆ ਇੰਪੋਰਟਡ ਪਿਸਟਲ ਬਹੁਤ ਵਧੀਆ ਕੁਆਲਿਟੀ ਦਾ ਬਾਹਰ ਦਾ ਵਾ ਬਹੁਤ ਹੀ ਮਹਿੰਗਾ ਕੋਸਟਲੀ ਆ ਇਹਦੀ 30 ਬੋਰ ਦਾ ਇਹਦੀ ਅਰੈਸਟ ਪਾਤੀ ਇਹਨੂੰ ਹੁਣ ਉਹਦਾ ਰਿਮਾਂਡ ਲੈਂਦੇ ਹਾਂ ਇਹਦੇ ਕੋਲ ਹੋਰ ਵੀ ਜਿਹੜੇ ਆ ਵੈਪਨ ਹੈਗੇ ਆ ਉਹ ਵੀ ਰਿਕਵਰ ਕਰਾਂਗੇ ਅਤੇ ਜਿਹੜੇ ਇਹਦੇ ਬਾਕੀ ਦੋਸ਼ੀ ਆ ਜਿਹੜੇ ਇਹਦੇ ਗਰੁੱਪ ਦੇ ਉਹਨਾਂ ਦੇ ਬਾਰੇ ਵੀ ਇਨਵੈਸਟੀਗੇਸ਼ਨ ਸਰ ਇਹਨਾਂ ਨਿਗਾਹ ਦੇ ਵਿੱਚ ਲਾਇਸੈਂਸੀ ਹਥਿਆਰ ਵੀ ਹੈਗਾ ਕੋਈ ਉਹ ਵੈਰੀਫਾਈ ਕਰਦੇ ਆ ਸਾਰੇ ਜਿਹੜੇ ਵੀ ਹੈਗੇ ਆ ਪਹਿਲੇ ਇਹਦਾ ਰਿਕਾਰਡ ਚੈੱਕ ਕਰਦੇ ਹਾਂ ਮੇਨ ਪਰਚਾ ਤਾਂ ਇਹੋ ਸੀ ਨਾ ਜਿਹੜਾ ਗੈਂਗਵਾਰ ਹੋਈ ਜਿਹ 'ਚ 4 ਮਿੰਟ ਉਹ 'ਚ ਤਾਂ ਦੋਸ਼ੀ ਹੈਗਾ ਮੁੱਖ ਮੇਨ ਦੋਸ਼ੀ ਆ ਮਰਡਰ ਹੋਏ ਜਿਹੜੇ 3 ਗੈਂਗਸਟਰ ਮਾਰੇ ਗਏ ਸੀ ਇੱਕ ਰਾਹਗੀਰ ਨਾਲ ਉਹ ਮਾਰਿਆ ਗਿਆ ਸੀ 4 ਬੰਦੇ ਦੋ ਗਰੁੱਪਾਂ ਦੇ ਮਰੇ ਸੀ ਨਹੀਂ ਨਹੀਂ ਜੀ ਇਸ ਨਜਾਇਜ਼ ਵੈਪਨ ਹੈ 30 ਬੋਰ ਦਾ ਇਹਦਾ ਲਾਇਸੈਂਸ ਨਹੀਂ ਬਣਦਾ 30 ਬੋਰ ਦਾ ਇਹ ਪਤਾ ਨਹੀਂ ਕਾਫੀ ਮਹਿੰਗਾ ਹੈ ਵਧੀਆ 10 ਦੇ ਲਾਗੇ ਪਰ ਨਹੀਂ ਹੋਏਗਾ ਉਹ 10 ਲੱਖ ਦੇ ਥੱਲੇ ਹੋਵੇ ਉੱਪਰ ਹੋਵੇ ਪੂਰੀ ਮੈਨੂੰ ਪੂਰੀ ਫਿਕਰ ਨਹੀਂ ਪਤਾ ਪਰ ਵਧੀਆ ਹੈ ਕੁਆਲਿਟੀ ਦਾ ਇੰਪੋਰਟਡ ਆ ਬਾਹਰ ਦਾ ਵਧੀਆ। ਤਰਨ ਤਾਰਨ ਤੋਂ ਪਵਨ ਕੁਮਾਰ ਦੀ ਸਪੈਸ਼ਲ ਰਿਪੋਰਟ ਦੇ ਨਾਲ ਬਿਊਰੋ ਰਿਪੋਰਟ ਦਾ ਟੀਵੀ NRI।